सब तो बड़ी गल सब तो बड़ी गल है सीएम साहब नू क्योंकि आप कमेटी के बेताज बादशाह रहे हैं उन्होंने हसाना बहुत औखी गल है पर जो उन्होंने चेहरे से एकोदम फराटा देख रहे थे मुस्कान देख रहे सू सवाल आ जाता है हसे है ना क्योंकि बहुत मिट्टी ने बहुत ज्यादा उन्होंने सारा मैंने लगता भी एक करैक्शन दसदा दस कहने एक करैक्शन फिल्म च करनी चाहिए ही कहने बीनू का नाम गोल्ड ही रखिया कहने ये बीनू रखना चाहिए जी मैं क्यों कहने यहाँ आपका ही करैक्टर लग रहा जिदा का रोल बीनू भाई कर रहा जो शरेआम ये होटल जाके जिम्मे कट रहा है कदम तौलिया बन रहा है ये वो पता नहीं क्या उन्होंने ज्यादा टाइम जिम्मे उन्होंने पता ये बारे डरने थोड़ा जहा शायद पहली कैरी ऑन जट्टा दे विच जो आप गल करते हैं गंदी औलाद ना मजा ना स्वाद घुग्गी भाई का डायलॉग साडा कुत्ता कुत्ता थोड़ा कुत्ता टॉमी ये वो ऐसा दिया डायलॉग चीजा हिट हुई बीनू बाई का हथ भी हिट सी सो यह बंद जैसर ही हिट सके सो उदो तो माहौल बने अज तक कैरी पार बढ़ो रहा डायलॉग तो ज्यादा है एक सवाल है सब तो बड़ा सदके एडा स्प्रेड किया और कैरी ऑन जट्टा पहली फिल्म है तुम्हें पता थोड़े करके पहली फिल्म है जी इन्नी स्प्रेड हुई इन्नी दब के प्रमोशन हो तुहाडे करके लोगों तक पहुंचा थोड़े ना उत्ते ताड़ी एक सच्ची गल हूँ पिछले काफ़ी टाइम तो मैं देखा जिनी सपोर्ट मीडिया ने दी है इन्ना चक्या मीडिया ने मतलब नेरी लियाती है अज जिथे खोलते हैं कैरी ऑन जट्टा थ्री कैरी ऑन जट्टा थ्री सो ये एक देखो फिल्म चंगी होना एक अलग गल एक प्रमोशन होना अलग गल घर घर असं भावें जिन्ना मर्जी जोर लाया जो तुम सपोर्ट ही ना करते हो गल नहीं सी बनी सो थोड़ा बहुत बहुत थैंक यू कैरी ऑन जट्टा एक नवा मा अक्सर कहने हो सारे आर्टिस्ट कैरी जटा ने बहुत कुछ किया बहुत कम किया बहुत कुछ बनाई तुम हम कैरी जटा थ्री वे लैवल पर बनाई वे लैवल पर प्रमोट की खुशी वाली गल है सीएम साहब साढ़े नाल आए हैं तुम्हें महसूस कर रहे हो कि कैरी जटा ना का जो सब दिता से बैग देता कैरी जटा बिल्कुल जी बिल्कुल 100% असी तो बहुत देखो कैरी ऑन जट्टा सारी इंडस्ट्री लिए एक बड़ी चीज़ है सो सारी इंडस्ट्री ने भी बहुत सपोर्ट की और साडा तो मैं दस ही नहीं ज़्यादा है मैं कई बार कहना उन्होंने भी बाहरलिया स्टेटा जो जाने लोग सानू नहीं पछाणते हैं देख के कहते हैं कैरी ऑन जट्टा उन्होंने फिल्म देखी होंगी है ना सो साडे लिए बहुत बड़ी गल है जी और अज सीएम साहब आए उन्होंने खास तौर के उत्ते थैंक्स मैं जो उन्होंने इनविटेशन भी दिता तो मैंने उन्होंने मैसेज लिख के भेजा कहते ये नहीं आवेंगे तक ये आवेंगे भी जरूर आवेंगे पूरी टीम को मुबारक है ना करमजीत भाई गैर हाजर हाँ जी करमजीत भाई मैंने तो लगता भी इदा का आर्टिस्ट है भी उन्होंने या तो बच्चा बना लो कॉलेज वाला मुंडा बना लो बाबा बना लो हलवाई बना लो कुछ भी बना लो कितनी ब्लेसिंग वाली गल बड़ा पोला है करमजीत बड़ा पोला मेरा पांजा और सॉरी मैं एक चीज़ दसदा करमजीत भाई सच्ची इन्ना वधिया एक्टर है वो अपने करैक्टर लिए इन्नी एफर्ट करता भी सच्ची अभी सारा करैक्टर यह बना लिया
ਪਰ ਦੰਦੋਂ ਆਪ ਲੈ ਕੇ ਆਇਆ ਕਹਿੰਦਾ ਮੈਂ ਦੰਦ ਲਾਉਣੇ ਨੇ ਸੋਨੇ ਦੇ ਮੈਂ ਇੱਦਾਂ ਦਾ ਕਰੈਕਟਰ ਪਲੇ ਕਰਨਾ ਵਾ ਇਹ ਉਹਨੇ ਆਪ ਲਾਇਆ ਸੋ ਕ੍ਰੈਡਿਟ ਗੋਸ ਟੂ ਹਿਮ ਸੋ ਬਹੁਤ ਕਮਾਲ ਦਾ ਜਿਹੜੇ ਅੱਜ ਦੇਖੋ ਕਿੰਨੀ ਆ ਔਰ ਸਿੰਪਲ ਡਾਇਲੌਗ ਸੀ ਸਿੰਪਲ ਕਰੈਕਟਰ ਕਰੈਕਟਰ ਦੇ ਵਿੱਚ ਆ ਗਿਆ ਕੀ ਕਿਸੇ ਸੀਨ ਚੋਂ ਦੰਦ ਲਾਣਾ ਭੁੱਲੇ ਤਾਂ ਨਹੀਂ ਬਿਜਲੀ ਬਿੱਲ ਭੁੱਲੇ ਭੁੱਲੇ ਸੀ ਕੋ ਲਿਆ ਭੁੱਲਿਆ ਦੋ ਵਾਰੀ ਭੁੱਲਿਆ ਦੋ ਵਾਰੀ ਭੁੱਲਿਆ ਦੰਦ ਲੈ ਗਿਆ ਡਬਲ ਦੰਦ ਬਣਾਏ ਹੋਏ ਸੀ ਜੇ ਕਿਤੇ ਗੁੰਮ ਗਏ ਇੱਕ ਤਾਂ ਦੁਬਾਰਾ ਕੱਢ ਲਵਾਂ ਪੂਰੀ ਟੀਮ ਨੇ ਸਾਨੂੰ ਇੰਨਾ ਹਸਾਇਆ ਉਹਦੇ ਲਈ ਬਹੁਤ ਬਹੁਤ ਧੰਨਵਾਦ ਥੈਂਕ ਯੂ ਜੀ ਥੈਂਕ ਯੂ ਥੈਂਕ ਯੂ ਪਰ ਮੈਂ ਸੁਣਿਆ ਤੁਸੀਂ ਸੋਨਮ ਮੈਮ ਦਾ ਮੇਕਅਪ ਬੜਾ ਚੁੜਾਉਂਦੇ ਹੋ ਅੱਜ ਵੀ ਕੋਈ ਸੋਨਮ ਮੈਮ ਦਾ ਮੇਕਅਪ ਨਹੀਂ ਨਹੀਂ ਉਹ ਐਕਚੁਅਲੀ ਉਹ ਜਦੋਂ ਵੀ ਅਸੀਂ ਸ਼ੂਟ ਕਰਦੇ ਸੀਗੇ ਨਾ ਉਹ ਆਪਣੀ ਬਾਲਟੀ ਜਾਣਦੀ ਆਪਣਾ ਬੈਗ ਖੋਲ ਖੋਲ ਲੈਂਦੇ ਸੀ ਉਹ 'ਚ 100 ਚੀਜ਼ਾਂ ਹੁੰਦੀਆਂ ਸੀਗੀਆਂ ਹਾਂ ਉਹ 'ਚ ਇੰਨਾ ਹੀ ਸਮਾਨ ਹੁੰਦਾ ਸੀਗਾ ਉਹ ਬਾਲਟੀ ਦੀ ਵਜ੍ਹਾ ਕਰਕੇ ਅੱਜ ਮੈਨੂੰ ਢਿੱਲੋਂ ਇੰਨਾ ਖੂਬਸੂਰਤ ਲੱਗ ਰਿਹਾ ਭਾਈ ਮੈਂ ਰਾਣਾ ਜੀ ਦਾ ਸੰਗਾ ਭਾਈ ਦਾ ਤੁਸੀਂ ਹਾਰਟ ਫੇਲ ਕਰਦਾ ਸੀਗਾ ਵੀ ਸੰਗੇ ਦਾ ਸੱਚੀ ਹਾਰਟ ਫੇਲ ਹੋ ਗਿਆ ਅੱਜ ਸੰਗਾ ਮੈਲਬਨ ਦੀ ਸਕ੍ਰੀਨਿੰਗ ਸੀ ਜੀ ਉੱਥੇ ਦੇਖਿਆ ਉੱਥੇ ਦੇਖਿਆ ਉੱਥੇ ਸੀਗਾ ਤੇ ਉਹ ਪਤੰਦਰ ਆਪ ਦਾ ਕਿੱਸਾ ਪੂਰਾ ਆਪੇ ਸੁਣਾਉਣ ਲੱਗਿਆ ਸੀਗਾ ਸੋ ਸੰਗੇ ਨੂੰ ਅਸੀਂ ਮਿਸ ਕੀਤਾ ਕਰਮਜੀਤ ਭਾਈ ਬੀਐਨ ਭਾਜੀ ਸੋ ਜਿਹੜੇ ਆਰਟਿਸਟ ਹੋਰੇ ਨਹੀਂ ਹੈਗੇ ਨਾਸਰ ਚਨੌਟੀ ਜੀ ਸੋ ਸਾਰਿਆਂ ਨੂੰ ਅਸੀਂ ਮਿਸ ਕੀਤਾ ਭਾਈ ਮੈਨੂੰ ਲੱਗਦਾ ਬਿਹਾਈਂਡ ਦਾ ਸੀਨ ਇੱਕ ਅਲੱਗ ਜੇ ਤੁਸੀਂ ਮੂਵੀ ਬਣਾ ਦੋ ਨਾ ਉਹਦੀ ਉਹ ਵੀ 50-60 ਕਰੋੜ ਦੀ ਕਮਾਈ ਕਰ ਰਹੀ ਹੈ ਪੂਰੀ ਸੀਰੀਜ਼ ਹੋ ਗਈ ਬਿਹਾਈਂਡ ਦਾ ਸੀਨ ਵਾਲੀ ਤਾਂ ਹੋਰ ਵੀ ਖਤਰਨਾਕ ਹੈ ਪਰ ਐਕਚੁਅਲੀ ਬੀਨੂ ਢਿੱਲੋਂ ਵਰਗੇ ਆਰਟਿਸਟ ਨੇ ਨਾ ਉਹ ਚ ਬੀਪਾਂ ਜ਼ਿਆਦਾ ਲੱਗ ਜਾਣੀਆਂ ਭਾਈ ਮੈਂ ਸੁਣਿਆ ਚਾਹੀਦਾ ਹੱਸਦਾ ਸੀਗਾ ਅੱਜ ਉਹ ਦੱਸ ਭਾਈ ਉਹ ਹੱਸਦਾ ਸੀਗਾ ਵੀ ਕੈਰੀ ਲੱਟਾ ਬਣ ਬੜੀ ਜਲੰਧਰ ਚ मिलो रिलीज तो बाद जावांगे कहिंदे मैनूं दसो की चीज़ां चाहीदियां सारियां रिक्वायरमेंटां पूरियां करांगे और मैं सच्ची कहना जे फिल्म सिटी इत्थे बण जाए ਸਾਨੂੰ ਸ਼ੂਟਿੰਗ ਕਰਨ 'ਚ ਵੀ ਬਹੁਤ ਸੌਖ ਆ ਔਰ ਫਿਲਮਾਂ ਵੀ ਵਧੀਆ ਬਣ ਗਈਆਂ ਔਰ ਡੈਫੀਨੇਟਲੀ ਜਿਹੜਾ ਰੈਵਨਿਊ ਸਾਰਾ ਜਿੰਨਾ ਖਰਚਾ ਵਰਚਾ ਆਉਂਦਾ ਉਹ ਪੰਜਾਬ 'ਚ ਹੋਊਗਾ ਲੋਕਾਂ ਨੂੰ ਕੰਮ ਮਿਲੂਗਾ ਬਹੁਤ ਚੀਜ਼ਾਂ ਵਧੀਆ ਹੁੰਦੀਆਂ ਔਰ ਸਭ ਤੋਂ ਖੁਸ਼ੀ ਦੀ ਗੱਲ ਸਾਡੇ ਡਿਸਟ੍ਰੀਬਿਊਟਰ ਸਾਹਿਬ ਨੇ ਅੱਜ ਦੱਸੀ ਆ ਕਿ ਇਹ ਫਿਲਮ ਪਾਕਿਸਤਾਨ ਦੇ ਵਿੱਚ ਵੀ ਰਿਲੀਜ਼ ਹੋਊਗਾ ਸੇਮ ਡੇਟ ਨੂੰ ਕੀ ਬਾਤ ਹੈ ਕੀ ਬਾਤ ਹੈ ਔਰ ਸਾਨੀ ਸਾਹਿਬ ਲਈ ਇੱਕ ਵਾਰ ਜ਼ਬਰਦਸਤ ਤਾੜੀਆਂ ਲਾ ਦਿਓ ਇਹਨਾਂ ਨੇ ਜਦੋਂ ਕੈਰੀ ਔਨ ਜੱਟਾ ਮੈਂ ਗੱਲ ਸ਼ੁਰੂ ਅਸੀਂ ਕਰਨੀ ਸੀ ਮੈਨੂੰ ਉਦੋਂ ਇਹ ਗੱਲ ਕਹੀ ਕਹਿੰਦੇ ਭਾਅ ਜੀ ਫਿਲਮ ਬਣਾਉਣੀ ਆ ਤੁਹਾਡੀ ਜ਼ਿੰਮੇਵਾਰੀ ਆ ਕਹਿੰਦੇ ਇਹੋ ਜਿਹੀ ਫਿਲਮ ਰਿਲੀਜ਼ ਕਰੂੰਗਾ ਪੰਜਾਬੀ 'ਚ ਇਹੋ ਜਿਹੀ ਫਿਲਮ ਰਿਲੀਜ਼ ਨਹੀਂ ਹੋਈ ਉਹ ਅੱਜ 35 ਕੰਟਰੀ ਟੱਚ ਕਰਤੇ ਇਹਨਾਂ ਨੇ ਜੀ ਆਲਮੋਸਟ ਸੋ ਹਿਸਟਰੀ ਹੈ ਵੀ ਔਰ ਜਿੰਨੇ ਸ਼ੋਅ ਇਸ ਫਿਲਮ ਦੇ ਪੰਜਾਬੀ ਫਿਲਮ ਦੇ ਇੱਥੇ ਪਹਿਲੀ ਵਾਰੀ ਆਪਣੇ ਇੰਡੀਆ ਦੇ ਵਿੱਚ ਲੱਗ ਰਹੇ ਨੇ ਅੱਜ ਤੱਕ ਕਦੇ ਕਿਸੇ ਫਿਲਮ ਦੇ ਨਹੀਂ ਲੱਗੇ ਔਰ ਬਾਹਰਲੀਆਂ ਕੰਟਰੀਆਂ 'ਚ ਵੀ ਕਿਸੇ ਦੇ ਨਹੀਂ ਲੱਗੇ ਕਦੇ ਨੇੜੇ ਤੜੇ ਵੀ ਨਹੀਂ ਗਏ ਸੋ ਐਡੇ ਵੱਡੇ ਰਿਕਾਰਡ ਗੇਮ ਕੀਤੇ ਨੇ ਜੀ ਰਿਲੀਜ਼ ਦੇ ਵੀ ਸੋ ਥੈਂਕਸ ਟੂ ਸਾਨੀ ਸਾਹਿਬ ਕੱਲ੍ਹ ਕੈਰੀ ਔਨ ਟਾਈਮ ਕਿੰਨੇ ਬਿਜ਼ੀ ਸ਼ੈਡਿਊਲ ਤੋਂ ਪ੍ਰਮੋਸ਼ਨ ਦੇ ਵਿੱਚ ਲੁਧਿਆਣਾ ਪਹੁੰਚਿਆ ਗਿੱਪੀ ਵੀਰ ਨੇ ਕਦੀ ਮੈਨੂੰ ਪ੍ਰਮੋਸ਼ਨ ਨਾਲ ਕੰਪੇਅਰ ਨਹੀਂ ਕੀਤਾ ਪਰ ਉਹ ਵਿਜ਼ਿਟ ਦਾ ਇੱਕ ਬਹਾਨਾ ਬਣ ਗਿਆ ਕਿ ਬਾਈ ਲੁਧਿਆਣੇ ਆਏ ਸੀ ਫਿਲਮਾਂ ਦੇ ਸ਼ੂਟ ਕਰਨ ਲਈ ਮੈਂ ਦੱਸਦਾ ਮੈਂ ਅਨਮੋਲ ਨੂੰ ਬਹੁਤ ਵਾਰੀ ਕਿਹਾ ਮੈਂ ਕਿਹਾ ਇਹਨੇ ਮੈਨੂੰ ਨਹੀਂ ਕਿਹਾ ਮੈਂ ਇਹਨੂੰ ਕਿਹਾ ਮੈਂ ਕਿਹਾ ਯਾਰ ਅਸੀਂ ਆਉਣਾ ਮੈਂ ਕਿਹਾ ਆਉਣਾ ਅੱਛਾ ਕਦੇ ਕਦਾਈ ਕੋਈ ਛੋਟੀ ਮੋਟੀ ਸੇਵਾ ਸਾਡੇ ਖਾਤੇ ਲੱਗਦੀ ਆ ਉਹ ਅਸੀਂ ਹਮੇਸ਼ਾ ਕਰਦੇ ਰਹਿੰਦੇ ਹਾਂ ਕਿਸੇ ਪਾਸੇ ਵੀ ਹੋਵੇ ਬਟ ਆਉਣ ਮੇਰਾ ਆਉਣ ਦਾ ਵਾਅਦਾ ਸੀ ਮੈਂ ਕਿਹਾ ਵੀ ਮੈਂ ਉੱਥੇ ਜਾ ਕੇ ਆਉਂਗਾ ਕਿਉਂਕਿ ਇਹਦੀ ਆਪਦੀ ਸੋਚ ਸੀ ਇਹ ਕਹਿੰਦਾ ਤੁਸੀਂ ਆਓਗੇ ਨਾ ਲੋਕਾਂ ਨੂੰ ਅਵੇਅਰਨੈਸ ਮਿਲਦੀ ਆ ਉਹ ਚੀਜ਼ ਦੀ ਰੀਚ ਵੱਧਦੀ ਆ ਮੇਰਾ ਆਪਦਾ ਸੀ ਅੱਛਾ ਪ੍ਰਮੋਸ਼ਨ ਇੱਕ ਬਹਾਨਾ ਬਣਿਆ ਉੱਥੇ ਬਿਲਕੁਲ ਨਹੀਂ ਸੀ ਅਸੀਂ ਸੈਪਰੇਟ ਗਏ ਹਾਂ ਉੱਥੇ ਔਰ ਅਸੀਂ ਉਹਨੂੰ ਪ੍ਰਮੋਸ਼ਨ ਨਾਲ ਕੋਈ ਜੋੜਿਆ ਵੀ ਨਹੀਂਗਾ ਅਸੀਂ ਆਪਣਾ ਕੋਈ ਮੀਡੀਆ ਵੀ ਨਹੀਂ ਸੀ ਲੈ ਕੇ ਗਏ ਇਹਨਾਂ ਨੇ ਆਪ ਜਿਹੜੀ ਕਲਿੱਪ ਆਈ ਆ ਉਹੀ ਆ ਬਟ ਸਾਨੂੰ ਜੈਨੂਅਲੀ ਜਾ ਕੇ ਉਸ ਦਿਨ ਮੈਂ ਇਹ ਗੱਲ ਕਹਿੰਦਾ ਕਿ ਪਹਿਲਾਂ ਅਸੀਂ ਇਹਨੂੰ ਕਹਿੰਦੇ ਸੀ ਕਿ ਯਾਰ ਇਹ ਚੰਗਾ ਕੰਮ ਕਰਦਾ ਇਹ ਚੰਗਾ ਕੰਮ ਕਰਦਾ ਕਿਸੇ ਜਗ੍ਹਾ ਦੇ ਉੱਤੇ ਬੋਲਣਾ ਕਿਸੇ ਬਾਰੇ ਲਿਖਣਾ ਉਹ ਬੜਾ ਸੌਖਾ ਹੁੰਦਾ ਵਾ ਬਟ ਜਦੋਂ ਤੁਸੀਂ ਉੱਥੇ ਜਾ ਕੇ ਦੇਖਦੇ ਨਾ ਬਾਈ ਇਹ ਤਾਂ ਰੋਪ ਹੀ ਮੈਂ ਤਾਂ ਬੈਠ ਨਹੀਂ ਸੁਣਦਾ ਮੈਂ ਉੱਥੋਂ ਨਿਕਲਿਆ ਉਸ ਤੋਂ ਬਾਅਦ ਸਾਡਾ ਸ਼ੋਅ ਸੀ ਸਟੇਜ 'ਤੇ ਚੜ੍ਹਨਾ ਸੀ ਮੈਂ ਭਾਨੇ ਨੂੰ ਕਿਹਾ ਮੈਂ ਕਿਹਾ ਭਾਨੇ ਮੇਰਾ ਮਾਹੌਲ ਨਹੀਂ ਯਾਰ ਸਟੇਜ 'ਤੇ ਚੜ੍ਹਨ ਵਾਲਾ ਮੈਂ ਕਿਹਾ ਮੇਰੇ ਦਿਮਾਗ 'ਚ ਘੁੰਮਦੀਆਂ ਉਹ ਚੀਜ਼ਾਂ ਸੋ ਇਹਦੇ ਲਈ ਇੱਕ ਜ਼ੋਰਦਾਰ ਤਾੜੀ ਆ ਇੰਨਾ ਵਧੀਆ ਕੰਮ ਕਰਦਾ ਮੁੰਡਾ ਮੈਂ ਦੱਸ ਨਹੀਂ ਸਕਦਾ ਹੈਗਾ ਸੋ ਪਲੀਜ਼ ਜ਼ਰੂਰ ਸਪੋਰਟ ਕਰੋ ਆਪਾਂ ਬਿਨਾਂ ਦੇਖੇ ਤੋਂ ਕੋਈ ਆਪਣਾ ਉਹ ਅੰਦਾਜ਼ਾ ਨਾ ਲਾਈਏ ਅਖੀਰ ਦੇ ਵਿੱਚ ਭਾਈ ਇੱਕ ਨਾ ਗੱਲ ਆਊਟ ਆਫ ਸਿਲੇਬਸ ਆ ਇੰਟਰਵਿਊ ਕਰਨਾ ਮੌਕਾ ਨਹੀਂ ਮਿਲਿਆ ਸਮੇਂ ਦੀ ਪਾਬੰਦੀ ਕਰਕੇ ਇੰਟਰਵਿਊ ਦਾ ਸਵਾਲ ਆ ਤੁਸੀਂ ਹਮੇਸ਼ਾ ਸਾਡਾ ਮਾਣ ਵਧਾਇਆ ਅਸੀਂ ਸਪੀਡ ਦੇ ਵਿੱਚ ਦੇਖ ਰਹੇ ਆ ਟਵਿੱਟਰ ਦੇ ਵਿੱਚ ਅੱਲੂ ਅਰਜਨ ਸਾਹਿਬ ਤੁਹਾਡੀਆਂ ਬਹੁਤ ਗੱਲਾਂ ਹੁੰਦੀਆਂ ਨੇ ਜੀ ਮਤਲਬ ਤੁਹਾਡੇ ਰੀਚ ਵੀ ਬਹੁਤ ਕਰਦੇ ਨੇ ਤੁਸੀਂ ਉਹਦੇ ਕਰਕੇ ਔਰ ਕੋਲੈਬੋਰੇਸ਼ਨ ਦੇ ਵੀ ਤੁਹਾਡੇ ਫੈਨਸ ਲਗਾ ਰਹੇ ਸੀ ਚਾਹੀਦਾ ਉਹ ਮੈਂ ਚਾਹੁੰਦਾ ਕਿ ਤੁਸੀਂ ਜਾਂਦੇ ਰਹੇ ਨਹੀਂ ਕੁਛ ਨਹੀਂ ਉਹਨਾਂ ਨਾਲ ਹਲੇ ਤਾਂ ਬਸ ਸਿਰਫ ਵੈਸੇ ਹੀ ਫਰੈਂਡਸ਼ਿਪ ਵਾਂਗੂ ਗੱਲਬਾਤ ਹੀ ਆ ਜੀ ਹਲੇ ਉਦਾਂ ਕੋਈ ਨਹੀਂ ਜਿਵੇਂ ਆਮਰ ਭਾਜੀ ਨਾਲ ਵੀ ਲੋਕੀ ਕਹਿ ਲੈਂਦੇ ਆ ਵੀ ਉਹ ਛੇਤੀ ਕਰ ਰਹੇ ਆ ਕੁਛ ਹਲੇ ਉੱਧਰ ਵੀ ਕੁਛ ਨਹੀਂ ਹੈ
सो एज ए फ्रेंडली जिन्हां नाल गल आ ओह हैगी आ और कुछ ना कुछ करांगे वड्डा पर करांगे पंजाबी जी बेशिप्पी भी गए अरे भाई जी गल मैं कर ले जी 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 करो सॉरी माफी चाहना नहीं नहीं कोई गल नहीं बिंदु भाई खड़े ने बिंदु भाई कहंदे गिप्पी भाई ने वादे बहुत कीते सीगे कुछ क पूरे हो गए कुछ क पूरे नहीं होए भाई कुछ नहीं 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 हुण ऑलमोस्ट पूरे हो गए एक वादा होर कीता होया ओ फिल्म फिल्म होण जदों चल पई ना उस तों बाद पूरा करना भाई अच्छा ओह वाला मैं कहा एक वादा होर कीता ओ तों बाद पूरा करना चलण तों बाद ओ इन्हां ने काली काली दे विच मैनूं इन्नियां चीजां लिखा लिया बिन्नू भाई ते सोन मैंने तो मैं तो 5-7 जगह ते अंगूठे भी लवा ले अच्छा अब जाएगा नहीं कहीं नहीं भागने मिलेंगे तो एग्रीमेंट हो ऐसे भाई पता की लेकर थोड़ा सारा दा बहुत बहुत धन्यवाद हुण साडी फिल्म नु ਐ ਤੁਸੀਂ ਦੇਖ ਹੀ ਲਈ ਐ ਤੁਹਾਨੂੰ ਜੇ ਵਧੀਆ ਲੱਗੀ ਕਰੀ ਸਪਰੈਡ ਕਰ ਦਿਓ ਚੱਕ ਦਿਓ ਫਟੇ ਆਪਣੇ ਆਪਣੇ ਰਿਵਿਊਜ਼ ਹਾਲਾ ਹਾਲਾ ਕਰਾ ਦਿਓ ਠੀਕ ਐ ਧੰਨਵਾਦ ਤੁਹਾਡਾ ਤੁਸੀਂ ਸਾਰਿਆਂ ਲਈ ਤਾੜੀਆਂ ਵਜਵਾ ਰਹੇ ਹੋ ਪਰ ਅਸੀਂ ਤੁਹਾਡੇ ਵੀ ਧੰਨਵਾਦੀ ਆ ਤੁਹਾਡੇ ਲਈ ਤਾੜੀਆਂ ਹਮਲ ਮੋਸ਼ਨ ਪਿੱਛੇ ਲਈ ਤਾੜੀਆਂ ਲੱਗੀਆਂ 100 ਕਰੋੜ ਦਾ ਸੁਪਨਾ ਪੰਜਾਬੀ ਦਾ ਭਾਈ ਮੇਰੇ ਦਾ ਪਤਾ ਵੀ ਲੱਗਣਾ ਹੈ ਥੈਂਕ ਯੂ ਸੋ ਮਚ ਥੈਂਕ ਯੂ ਦੁਬਾਰਾ ਦਿਖਾ ਫਿਰ ਯਾਦ ਹੋਵੇ